कला ऐलान नहीं यह फैसला लिया, फिर फैसला लिया जे 36,000 कच्चे साढ़े भरा नौकरियां करते ने, साड़िया भैन नौकरियां कर दिया ने, उन्होंने पक्के करना। फिर फैसला लिया कि जेडे पुराने MLA 5-5, 6-6 पेंशन लेंदे ने, उन्हां सारियां दियां पेंशन कट के वो जिहड़ा पैसा वह सरकारी खजाने जमा करवाउणा। फिर फैसला लिया कि जिहड़े प्राइवेट स्कूलों वाले लुट कसुट करते सी आपकी मर्जी के नाल फीसा, मर्जी के नाल किताबां दे रेट लाउंदे सी, फिर वो बंद कीते आ। फिर तुहानूं कहा कि जिहड़ा राशन है वो तुहाडे घरां तक पहुँचता होगा। तो मेरा कहने तो भाव जिदन की तुहाडी सरकार बनी है उस दिन तो तुहाडे हक के विच फैसले लेने शुरू करते हैं। पहला कदे तुसी सोचा सी जां पहला कदे किसी ने कीता, वोटां तो पहला तो हरेक आगू आउंदा है तुहाडे कोल वोटां मंगण, पर जित के उदों बाद कोई नहीं तुहाडे कोल आउंदा। ते अज तुहाडे विच पुत तुहाडा भरा खड़ा, ते तुहानू मैं यही यकीन दवाउण आया कि नगर वासियो जो जो तुहाडे नाल वादे कीते आ, जो हलका धर्मकोट दे लोकां नाल आपां वादे कीते आ, उह वादे इन बिन पूरे होणगे। मैं जिया कहना साढ़े बड़े ही सत्कार योग बाबा जी, बाबा जी पवन सिंह जी, वह भी अच्छ साडे इस समाज के पहुंचे ने मैं आशीर्वाद देने, उन्हों का भी बहुत बहुत धन्यवाद। सो जिवें मैं गल कर रहा सी कि जो अपने हल्के दे लोकां दे नाल मैं इलैक्शन तो पहला वादे कीते सी, तुहानूं कहा सी परमात्मा कृपा करे अपने दे ते मैं अपने हल्के दे विच्चों चिट्टा ते समैक जिहड़े नशे ने इह नशे खत्म करके हटूं, ते अज भी आपके उस बयान ते खड़ा, काम करना शुरू करता है। ते मैं तुहानूं भी कहना नगर वासियां नूं कि इस काम दे विच मैनूं तुहाडी भी मदद की जरूरत है। कल्ला MLA कल्ली पुलिस कुछ नहीं कर सकती, तुसी नगर दे विच बैठे हो, तुहानूं पता है ये गलत काम कौन करता है। तुसी अपने पिंड की कमेटी बनाओ, तो कमेटी का राबता मैं वो मेरे नाल करन, पुलिस दे नाल करन, ते जेड़े तुहाडे नगर दे विच गलत काम करते ने एक बारी उन्हां कोल जाके उन्हां नूं कह के आओ, उन्हां नूं बेनती करके आओ कि भाई हुण काम बंद कर दिओ, हुण काम इह ज़्यादा चिर चलना नहीं, एक बार उन्होंने मौका दे दो, ते जे उदो बाद भी वो नहीं सुधरते, वो काम आपका नहीं छड़दे, फिर उन्हों का जिहड़ा नाम वो मैनू दे दिया जे, फिर उन्होंने मैं सुधारूंगा। ते जिहड़ा दूसरा तुहाडे नाल वादा कीता सी कि हलका धर्मकोट दे विच मैं इन्नी रिश्वत है वो नहीं चलन देनी, ये भी काम शुरू हो गया। हुण तुसी
ਤੁਹਾਡਾ ਕੋਈ ਵੀ ਕੰਮ ਹੈ, ਤੁਹਾਡਾ ਕੰਮ ਹੈ ਬਿਜਲੀ ਬੋਰਡ ਦੇ ਵਿੱਚ, ਤੁਹਾਡਾ ਕੰਮ ਹੈ ਤਹਿਸੀਲ ਦੇ ਵਿੱਚ, ਤੁਹਾਡਾ ਕੰਮ ਹੈ ਥਾਣੇ ਦੇ ਵਿੱਚ, ਤੁਹਾਡੇ ਕੋਲੋਂ ਕੋਈ ਰਿਸ਼ਵਤ ਮੰਗ ਨਹੀਂ ਸਕਦਾ। ਮੇਰਾ ਨੰਬਰ ਲੈ ਲਿਆ ਜੀ, ਜੇ ਕੋਈ 5 ਰੁਪਈਏ ਵੀ ਤੁਹਾਡੇ ਕੋਲੋਂ ਮੰਗਦਾ ਤਾਂ ਪਹਿਲਾਂ ਮੈਨੂੰ ਫੋਨ ਕਰ ਦਿਆ ਜੇ ਕਿ ਫਲਾਨਾ ਮੈਂ ਕੰਮ ਕਰਨ ਆਇਆ ਤੇ ਮੈਥੋਂ ਇਹ ਰਿਸ਼ਵਤ ਮੰਗ ਲਿਆ। ਪੈਸੇ ਦੇ ਕੇ ਬਾਅਦ ਵਿੱਚ ਫੋਨ ਨਾ ਕਰਿਆ ਜੇ, ਦੇਣ ਤੋਂ ਪਹਿਲਾਂ ਕਰ ਲਿਆ ਜੇ, ਫਿਰ ਮੈਂ ਜਾਣਾ ਤੇ ਫਿਰ ਉਹ ਅਫਸਰ ਜਾਣੇ। ਤੁਹਾਡੇ ਦੀ ਜੇਬ ਦੇ ਵਿੱਚੋਂ ਮੈਂ 5 ਰੁਪਈਏ ਵੀ ਜਾਣ ਨਹੀਂ ਦਿੰਦਾ। ਇਸ ਗੱਲ ਦਾ ਮੇਰਾ ਤੁਹਾਡੇ ਨਾਲ ਵਾਅਦਾ। ਹੁਣ ਗੱਲ ਸੀਜ਼ਨ ਆਉਣਾ ਕਣਕ ਦਾ, ਕਣਕ ਪੱਕੀ ਖੜੀ ਹੈ। ਜੇ ਕਣਕ ਦੇ ਸੀਜ਼ਨ ਦੇ ਵਿੱਚ ਤੁਹਾਡੇ ਕੋਲੋਂ ਕੋਈ ਤੁਹਾਡੀ ਕਣਕ ਦਾ ਕੋਈ ਆੜ੍ਹਤੀ ਆ, ਕੋਈ ਏਜੰਸੀ ਵਾਲਾ, ਕੋਈ ਮਾਰਕੀਟ ਕਮੇਟੀ ਵਾਲਾ ਕੋਈ 50 ਪੈਸੇ 54 ਕੋਈ ਮੰਗਦਾ, ਉਹਦਾ ਵੀ ਤੁਸੀਂ ਮੇਰੇ ਧਿਆਨ ਵਿੱਚ ਲੈ ਕੇ ਆਇਆ ਜੇ। ਉਹ ਵੀ ਤੁਹਾਡਾ ਜਿਹੜਾ ਮੁੱਟ ਖਸੋਟਾ ਉਹ ਨਹੀਂ ਹੋਣ ਦੇਣੀ। ਸੋ ਜਿਵੇਂ ਜੋ ਆਸਾ ਉਮੀਦਾਂ ਦੇ ਨਾਲ ਤੁਸੀਂ ਮੈਨੂੰ ਇਹ ਸੇਵਾ ਦਿੱਤੀ ਆ, ਮੈਂ ਤਨੋਂ ਮਨੋਂ ਉਹ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਮੈਂ ਤੁਹਾਨੂੰ ਵੀ, ਜਿੰਨੇ ਵੀ ਤੁਸੀਂ ਨਗਰ ਨਿਵਾਸੀ ਹੋ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਜੋ ਤੁਹਾਨੂੰ ਨਗਰ ਦੇ ਵਿੱਚ ਚਾਹੀਦਾ ਸਾਂਝੇ ਕੰਮ ਜਿੰਨੇ ਵੀ ਤੁਹਾਡੇ ਆ ਉਹ ਮੈਨੂੰ ਦੱਸੋ। ਕੋਈ ਤੁਹਾਡੇ ਪਿੰਡ ਦੇ ਵਿੱਚ ਬਣਨ ਵਾਲਾ, ਕੋਈ ਵੀ ਤੁਹਾਨੂੰ ਗ੍ਰਾਂਟ ਚਾਹੀਦੀ ਆ, ਉਸ ਲਈ ਤੁਹਾਡੀ ਸਰਕਾਰ ਹਾਜ਼ਰ ਹੈ। ਮੇਰੇ ਕੋਲ ਸਾਂਝੇ ਕੰਮ ਲੈ ਕੇ ਆਇਆ ਜੇ, ਇੱਕ ਦੂਜੇ ਦੀਆਂ ਲੱਤਾਂ ਖਿੱਚਿਆ ਜੇ, ਇੱਕ ਦੂਜਿਆਂ ਦੇ ਉਲਟ ਪਰਚੇ ਵੀ ਕਰਾਉਣੇ ਆਪਾਂ। ਆਪਾਂ ਜਿਹੜੀ ਭਾਈਚਾਰਕ ਸਾਂਝ ਹੈ ਉਹ ਕਾਇਮ ਕਰਨੀ ਹੈ, ਚਾਹੇ ਕੋਈ ਅਕਾਲੀ ਹੈ ਚਾਹੇ ਕਾਂਗਰਸੀ ਹੈ। ਜਦੋਂ ਵਿਧਾਇਕ ਹਨ ਉਹ ਆਪਾਂ ਸਾਰੇ ਹਲਕੇ ਦੇ ਹਾਂ। ਸੋ ਇਸ ਕਰਕੇ ਕੋਈ ਗੁੱਸਾ ਜਿਹੜਾ ਨਾ ਕਰਿਆ ਜੇ, ਕੋਈ ਇਹ ਨਹੀਂ ਕੋਈ ਗਲਤ ਕੰਮ ਕਿਸੇ ਦੇ ਨਾਲ ਕਰਨਾ, ਕੋਈ ਨਜਾਇਜ਼ ਕਰਨਾ, ਕੋਈ ਧੱਕੇਸ਼ਾਹੀ ਕਰਨੀ ਹੈ। ਸਾਰਿਆਂ ਨੂੰ ਆਪਾਂ ਨਾਲ ਲੈ ਕੇ ਚੱਲਣਾ। ਇਹ ਆਪਾਂ ਇਹ ਨਹੀਂ ਕਿ ਅਸੀਂ 5 ਸਾਲ ਜਿਹੜੀ ਸਰਕਾਰ ਚਲਾਉਣੀ ਆ। ਪਰਮਾਤਮਾ ਕਿਰਪਾ ਕਰੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਜਿਹੜਾ ਹੈਗਾ ਭਾਰਤ ਦਾ ਨੰਬਰ 1 ਸੂਬਾ ਬਣਾਉਣਾ, ਇਹਦੇ ਵਿੱਚ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਮੈਂ ਜ਼ਿਆਦਾ ਲੰਮਾ ਲੈ ਗਿਆ, ਜਿੰਨੇ ਵੀ ਤੁਸੀਂ ਇੱਥੇ ਆਏ ਹੋ ਪਹੁੰਚੇ ਹੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਸ ਨਗਰ ਦੇ ਵਿੱਚੋਂ ਐਡਾ ਵੱਡਾ ਮੈਨੂੰ ਮਾਣ ਦਿੱਤਾ। ਮੈਂ ਖਾਸ ਕਰਕੇ ਧੰਨਵਾਦ ਕਰਨਾ ਚਾਹੁੰਦਾ ਆਪਦੀਆਂ ਮਾਵਾਂ ਦਾ, ਆਪਦੀਆਂ ਭੈਣਾਂ ਦਾ, ਕਿਉਂਕਿ ਇਸ ਇਲੈਕਸ਼ਨ ਦੇ ਵਿੱਚ ਇਸ ਵਾਰ ਇਹ ਬੜੀ ਚੀਜ਼ ਵੇਖਣ ਨੂੰ ਮਿਲੀ ਕਿ ਪੁਰਾਣੇ ਇਲੈਕਸ਼ਨ ਹੁੰਦੇ ਸੀ ਜਿਹੜੇ ਆਪਣੇ ਭਰਾ ਨੇ ਜਿਹੜੇ ਬਜ਼ੁਰਗ ਨੇ ਉਹ ਹਿੱਸਾ ਲੈਂਦੇ ਸੀ, ਪਰ ਇਸ ਇਲੈਕਸ਼ਨ ਦੇ ਵਿੱਚ ਸਾਡੀਆਂ ਬੀਬੀਆਂ ਨੇ ਬਹੁਤ ਜ਼ਿਆਦਾ ਹਿੱਸਾ ਲਿਆ। ਇਹਨਾਂ ਨੇ ਮੇਰੇ ਤੋਂ ਬੜੀਆਂ ਆਸਾਂ ਉਮੀਦਾਂ ਰੱਖੀਆਂ। ਸੋ ਇਹਨਾਂ ਦੇ ਚਰਨਾਂ ਦੇ ਵਿੱਚ ਵੀ ਮੇਰਾ ਸਿਰ ਝੁਕਦਾ ਅਤੇ ਮੈਂ ਇਹਨਾਂ ਨੂੰ ਵੀ ਯਕੀਨ ਦਿਵਾਉਣਾ ਕਿ ਜਿਹੜੇ ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਆ ਉਹ ਵੀ ਇੰਨ ਬਿੰਨ ਪੂਰੇ ਹੋਣਗੇ। ਅਤੇ ਜਿਵੇਂ ਜਿਵੇਂ ਤੁਸੀਂ ਜੋ ਹੁਕਮ ਲਾਈ ਜਾਓਗੇ ਉਵੇਂ ਉਵੇਂ ਕੰਮ ਹੋਈ ਜਾਊਗਾ। ਤੁਹਾਡੀ ਸਰਕਾਰ ਹੈ, ਤੁਹਾਡਾ MLA ਹੈ, ਜੋ ਤੁਸੀਂ ਕਹੋਗੇ ਉਵੇਂ ਹੋਊਗਾ। ਜਿੰਨੇ ਵੀ ਸੰਗਤ ਕੰਡਿਆਲ ਦੀ ਪਹੁੰਚੀ ਹੈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Gracias.
ਤੇ ਮੈਂ ਤਾਂ ਉੱਥੇ ਵੀ ਇਹੀ ਗੱਲ ਸੀ ਭੈਣ ਦਾ ਹੱਲ ਹੋਇਆ ਬਾਈ ਹੋਰ ਪਿੰਡ ਵਾਲਿਆਂ ਨੇ ਵੀ ਕੋਈ ਰੋਟੀਆਂ ਬੋਲਦੇ ਹਾਂ ਅਸੀਂ ਤਾਂ ਆਪਣੇ ਪਹਿਲਾਂ ਆਪਣੇ ਬਹਿ ਗਿਆ ਜਾਣਾ।